पंजाब सरकार मुर्दाबाद मुर्दाबाद मुर्दाबाद। कच्चे मुलाजम पक्के करो पक्के करो पक्के करो। कच्चे मुलाजम पक्के करो पक्के करो पक्के करो। बात करो बात करो। मुलाजम एकता जिंदाबाद जिंदाबाद जिंदाबाद। पंजाब सरकार मुर्दाबाद मुर्दाबाद मुर्दाबाद। केंद्र सरकार मुर्दाबाद मुर्दाबाद मुर्दाबाद। सांझा मोर्चा जिंदाबाद जिंदाबाद जिंदाबाद। पंजाब सरकार मुर्दाबाद मुर्दाबाद मुर्दाबाद। लखोतर दी गली गली में शोर है ये सरकार चोर है। लखोतर दी गली गली में शोर है ये सरकार चोर है। पंजाब सरकार मुर्दाबाद मुर्दाबाद मुर्दाबाद। साडा एका जिंदाबाद जिंदाबाद जिंदाबाद। सांझा मोर्चा जिंदाबाद जिंदाबाद जिंदाबाद। फंक्शन बहाल करो बहाल करो बहाल करो। पंजाब सरकार मुर्दाबाद मुर्दाबाद मुर्दाबाद। पंजाब सरकार मुर्दाबाद मुर्दाबाद। पुरानी पेंशन बहाल करो बहाल करो बहाल करो। लड़दे लोग जिंदाबाद जिंदाबाद जिंदाबाद। साडा एकता जिंदाबाद जिंदाबाद जिंदाबाद। आकाशवाणी सर्विस फेडरेशन जिंदाबाद जिंदाबाद जिंदाबाद। पंजाब सरकार मुर्दाबाद मुर्दाबाद मुर्दाबाद। लड़दे लोग जिंदाबाद जिंदाबाद जिंदाबाद। कच्चे मुलाजम पक्के करो पक्के करो पक्के करो। साडा एकता जिंदाबाद जिंदाबाद जिंदाबाद। पुरानी पेंशन बहाल करो बहाल करो बहाल करो। कच्चे कामे पक्के करो पक्के करो पक्के करो पक्के करो पक्के करो पक्के करो। पुरानी पेंशन बहाल करो बहाल करो बहाल करो। मनिया मंगा लागू करो लागू करो लागू करो। मुलाजम एकता जिंदाबाद जिंदाबाद जिंदाबाद। पुरानी पेंशन बहाल करो बहाल करो बहाल करो। लापता वर्कर नु रेगुलर करो रेगुलर करो रेगुलर करो। कच्चे कामे पक्के करो पक्के करो। हाय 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 पिछे नो सत्यो मैं बार बार कही जाने किसी के मोहरे का हो पंजाब सरकार मुर्दाबाद जिंदाबाद जिंदाबाद। सांझा फ्रंट जिंदाबाद जिंदाबाद जिंदाबाद। मुलाजम पेंशन एकता जिंदाबाद जिंदाबाद जिंदाबाद। पंजाब सरकार मुर्दाबाद मुर्दाबाद मुर्दाबाद। जो हमसे टकराएगा चूर चूर हो जाएगा। जो हमसे टकराएगा चूर चूर हो जाएगा। हेलो। बहुत करो बहुत करो।
सर, की नाम जी? मैं सतीश राणा, कन्वीनर पंजाब यूनिटी मुलाजम ते पेंशन सांझा फ्रंट। अज जिहड़ा झंडा मार्च कढ़िया जा रहा, की कारण हो गया? अज जिहड़ा असीं झंडा मार्च कर रहे हैं, समुचे पंजाब दे मुलाजमां ते पेंशनां दी जिहड़ी अगवाई करदी पंजाब यूनिटी मुलाजम ते पेंशन सांझा फ्रंट है, उहदे वल्लों कढ़िया जा रहा है। ये तो पहला 23 तरीक नूं जिहड़ा है आदमपुर विधानसभा हलका जिहड़ा है, लोक सभा हलका जिहड़ा जलंधर दे अधीन पैंदा है, उत्थे झंडा मार्च किया गया सीगा। ते अज जिहड़ा असीं नकोदर विधानसभा हलके अंदर कर रहे हैं, ਇਹ ਇਸ ਕਰਕੇ ਕੀਤਾ ਜਾ ਰਿਹਾ, ਕੋਈ ਰਾਤ ਦਾ ਸਾਡਾ ਸੁਪਨਾ ਨਹੀਂ ਹੈ। ਪਿਛਲੇ ਲੰਬੇ ਸਮੇਂ ਤੋਂ ਅਸੀਂ ਲਗਾਤਾਰ ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨ ਦੀਆਂ ਮੰਗਾਂ ਨੂੰ ਲੈ ਕੇ ਲੜਾਈ ਕਰ ਰਹੇ ਹਾਂ, ਵੱਡੀ ਵੱਡੀਆਂ ਰੈਲੀਆਂ ਕੀਤੀਆਂ, ਚੰਡੀਗੜ੍ਹ ਕੀਤੀਆਂ, ਪਟਿਆਲੇ ਕੀਤੀਆਂ, ਅਤੇ ਸਰਕਾਰ ਦੇ ਨਾਲ ਚੀਫ ਸੈਕਟਰੀ ਨਾਲ ਮੀਟਿੰਗ ਹੋਈ, ਵਿੱਤ ਮੰਤਰੀ ਨਾਲ ਮੀਟਿੰਗ ਹੋਈ, ਅਤੇ ਉਹਨਾਂ ਮੀਟਿੰਗਾਂ ਦੇ ਦੌਰਾਨ ਸਮੁੱਚੀਆਂ ਮੰਗਾਂ ਦੇ ਉੱਤੇ ਸਹਿਮਤੀ ਪ੍ਰਗਟਾਉਣ ਦੇ ਬਾਵਜੂਦ ਇਹ ਕਿਹਾ ਗਿਆ ਵੀ ਤੁਹਾਡੀ ਮੀਟਿੰਗ ਮੁੱਖ ਮੰਤਰੀ ਨਾਲ ਕਰਾਵਾਂਗੇ, ਫਿਰ ਮੰਗਾਂ ਦਾ ਹੱਲ ਕਰਾਂਗੇ। ਪਰ ਮੁੱਖ ਮੰਤਰੀ ਨੇ ਦੋ ਵਾਰ ਮੀਟਿੰਗ ਦਾ ਸਮਾਂ ਦੇ ਕੇ ਕੋਈ ਮੀਟਿੰਗ ਨਹੀਂ ਕੀਤੀ, ਕਿਉਂਕਿ ਪੰਜਾਬ ਦੇ ਮੁਲਾਜ਼ਮਾਂ ਦੇ ਬੜੇ ਵੱਡੇ ਮੁੱਦੇ ਹੈ, ਜਿੱਥੇ ਅੱਜ ਲਗਭਗ 26-27 ਤੋਂ ਕੱਚੇ ਮੁਲਾਜ਼ਮ, ਆਊਟਸੋਰਸ ਮੁਲਾਜ਼ਮ, ਇਨਵੈਸਟਮੈਂਟ ਮੁਲਾਜ਼ਮ ਜਿਹੜੇ ਵੱਖ ਵੱਖ ਵਿਭਾਗਾਂ 'ਚ ਕੰਮ ਕਰਦੇ ਹੈ, ਸਰਕਾਰ ਉਹਨਾਂ ਪੱਕਿਆਂ ਨਹੀਂ ਕਰ ਰਹੀ, ਸਗੋਂ ਪੱਕਿਆਂ ਦੇ ਨਾਂ ਦੇ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਅੱਜ ਕਰੋੜਾਂ ਰੁਪਏ ਸਰਕਾਰ ਇਸ਼ਤਿਹਾਰਬਾਜ਼ੀ ਕਰ ਰਹੀ ਹੈ, ਅਸੀਂ 27,000 ਮੁਲਾਜ਼ਮ ਪੱਕਾ ਕਰਤਾ, ਪਰ ਅਮਲੀ ਰੂਪ 'ਚ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ। ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਮਾਣ ਭੱਤੇ ਦੇ ਕੰਮ ਕਰਦੀਆਂ, ਇਨਸੈਂਟਿਵ ਦੇ ਕੰਮ ਕਰਦੀਆਂ, ਮਿਡ ਡੇ ਮੀਲ, ਆਸ਼ਾ ਅਤੇ ਆਂਗਨਵਾੜੀਆਂ ਦੇ ਭੱਤੇ ਜਿਹੜੇ ਦੁੱਗਣੇ ਕਰਾਂਗੇ ਆਉਂਦੇ ਸਾਰ, ਪਰ ਉਹਨਾਂ ਦੇ ਪੈਸੇ ਮਾਣ ਭੱਤੇ 'ਚ ਇੱਕ ਵੀ ਪੈਸੇ ਦਾ ਵਾਧਾ ਨਹੀਂ ਕੀਤਾ, ਜਦੋਂ ਕਿ ਚਾਹੀਦਾ ਇਹ ਹੈ ਵੀ ਉਹਨਾਂ 'ਤੇ ਘੱਟੋ ਘੱਟ ਉਜਰਤ ਲਾਗੂ ਕੀਤੀ ਜਾਵੇ। ਪੁਰਾਣੀ ਪੈਨਸ਼ਨ ਦਾ ਜਿਹੜਾ ਮੁੱਦਾ ਸੀਗਾ, ਸਰਕਾਰ ਕਹਿ ਰਹੀ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਸ ਮੁੱਦੇ ਦੇ ਉੱਤੇ ਹਿਮਾਚਲ ਦੇ ਚੋਣਾਂ ਹੋਈਆਂ ਅਤੇ ਕਾਂਗਰਸ ਨੇ ਉਸ ਮੁੱਦੇ ਨੂੰ ਵਾਰਿਆ ਅਤੇ ਕਾਂਗਰਸ ਮੁੜ ਕੇ ਸੱਤਾ 'ਚ ਆ ਗਈ ਉੱਥੇ, ਅਤੇ ਉਹਨਾਂ ਨੇ ਲਾਗੂ ਵੀ ਕਰ ਦਿੱਤੀ ਹੈ, ਪਰ ਇੱਥੇ ਅਧੂਰਾ ਜਿਹਾ ਨੋਟੀਫਿਕੇਸ਼ਨ ਕਰਨ ਦੇ ਬਾਅਦ ਉਹਦੇ 'ਤੇ ਕੋਈ ਅਮਲੀ ਰੂਪ ਨੂੰ ਦਿੱਤਾ ਨਹੀਂ ਜਾ ਰਿਹਾ। ਅਤੇ ਜਿਹੜਾ ਪੇਅ ਕਮਿਸ਼ਨ ਪਹਿਲੀ ਵਾਰੀ ਹੋਇਆ ਜਦੋਂ ਪੇਅ ਕਮਿਸ਼ਨ ਦੀਆਂ ਸਿਫਾਰਿਸ਼ਾਂ ਮੰਨੀਆਂ ਨਹੀਂ ਗਈਆਂ, ਸਾਡੇ ਪੈਨਸ਼ਨ ਜਿਹੜੇ ਅੱਜ 80-80 ਸਾਲ ਦੇ ਸਾਡੇ ਝੰਡਾ ਮਾਰਚ 'ਚ ਸ਼ਾਮਲ ਹੈ, ਉਹਨਾਂ ਦਾ ਜਿਹੜਾ 2.98 ਦੇ ਗੁਣਾਕ ਨਾਲ ਉਹਨਾਂ ਦੀ ਪੈਨਸ਼ਨ ਦੁਹਰਾਈ ਹੋਣੀ ਸੀਗੀ, ਉਹਦੇ ਤੋਂ ਵੀ ਸਰਕਾਰ ਭੱਜ ਗਈ ਹੈ। ਅੱਜ ਲਗਾਤਾਰ ਮੁਲਾਜ਼ਮਾਂ ਦੇ ਪੱਤੇ ਕੱਟੇ ਗਏ ਹੈ, 37 ਕਿਸਮ ਦੇ ਪੱਤੇ ਜਿਹੜੇ ਵੱਖ ਵੱਖ ਮੁਲਾਜ਼ਮਾਂ ਦੇ ਕੱਟੇ ਗਏ ਹੈ, ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ, ਅਤੇ ਪੇਅ ਕਮਿਸ਼ਨ ਦੀਆਂ ਰਿਕਮੈਂਡੇਸ਼ਨਾਂ ਜਿਹੜੀਆਂ ਉਹਨਾਂ 'ਤੇ ਅਮਲ ਨਹੀਂ ਕੀਤਾ ਜਾ ਰਿਹਾ, ਜਿਹੜੇ ਪੇਅ ਕਮਿਸ਼ਨ ਦੇ ਬਕਾਏ ਸਰਕਾਰ ਦੇਣ ਨੂੰ ਤਿਆਰ ਨਹੀਂ ਹੈ। ਇਹ ਤੋਂ ਉਲਟ ਜਿਹੜਾ ਹੈ, ਅੱਜ ਵੀ ਮੁਲਾਜ਼ਮਾਂ ਦੇ ਉੱਤੇ ਪ੍ਰੋਬੇਸ਼ਨਰੀ ਪੀਰੀਅਡ ਦੇ ਨਾਂ ਦੇ ਉੱਤੇ ਜਿਹੜਾ 15-15 ਦਾ ਪੱਤਰ ਅਤੇ 9-6-16 ਦਾ ਪੱਤਰ ਜਿਹੜਾ ਹੈ, ਉਹਦੇ ਉੱਤੇ 2 ਸਾਲ ਤੋਂ 3 ਸਾਲ ਪ੍ਰੋਬੇਸ਼ਨਰੀ ਪੀਰੀਅਡ ਕੀਤਾ ਗਿਆ, 3 ਸਾਲ ਉਹਨਾਂ ਨੂੰ ਮੁੱਢਲੀ ਤਨਖਾਹ ਦੇ ਕੇ ਉਹਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਅੱਜ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰੀ ਤਨਖਾਹ ਦੇ ਨਾਲ ਕਮਿਸ਼ਨ ਨਾਲ ਜੋੜਿਆ ਜਾ ਰਿਹਾ ਹੈ। ਉਹ ਤੋਂ ਉਲਟ ਦੂਜਾ ਹੈ, ਜਿਹੜਾ DA ਸਾਡਾ ਕੇਂਦਰ ਨਾਲ ਲਿੰਕ ਸੀਗਾ, ਉਹ ਤੋਂ ਡੀ ਲਿੰਕ ਕੀਤਾ ਜਾ ਰਿਹਾ। 2 ਕਿਸ਼ਤਾਂ DA ਦੇ ਬਕਾਇਆ ਖੜੀਆਂ, ਸਾਡੀਆਂ ਦੇ ਨਹੀਂ ਰਹੀ ਸਰਕਾਰ, ਪਿਛਲਾ ਬਕਾਇਆ ਖੜਾ ਹੈ, ਅਤੇ 200 ਰੁਪਏ ਜਜੀਆ ਟੈਕਸ ਮੁਲਾਜ਼ਮਾਂ ਦੇ ਉੱਤੇ ਲਾ ਕੇ ਰੱਖਿਆ ਉਹਨਾਂ ਨੇ। ਇਸ ਕਰਕੇ ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨਾਂ ਨੇ ਇਸ ਗੱਲ ਦਾ ਫੈਸਲਾ ਕੀਤਾ ਹੈ ਵੀ ਸਰਕਾਰ ਨੂੰ ਵਾਅਦੇ ਯਾਦ ਕਰਾਉਣ ਵਾਸਤੇ ਇਹ ਲੋਕ ਸਭਾ ਹਲਕਾ ਜਿਮਨੀ ਚੋਣ ਦੇ ਅੰਦਰ ਸਮੁੱਚੇ ਹਲਕੇ ਦੇ ਅੰਦਰ ਝੰਡਾ ਮਾਰਚ ਕਰਾਂਗੇ। ਅੱਜ ਇੱਥੇ ਅਸੀਂ ਨੂਰ ਮਹਿਲ ਤੱਕ ਜਾਵਾਂਗੇ ਝੰਡਾ ਮਾਰਚ ਕਰਦੇ, ਉਹ ਤੋਂ ਬਾਅਦ ਜਿਹੜਾ ਹੈ ਅਸੀਂ 7 ਤਰੀਕ ਨੂੰ ਜਲੰਧਰ, ਜਿੱਥੇ 4 ਵਿਧਾਨ ਸਭਾ ਦੇ ਹਲਕੇ ਪੈਂਦੇ ਆ, ਉੱਥੇ ਜਿਹੜੇ ਹਰ ਬਾਜ਼ਾਰ ਦੇ ਅੰਦਰ, ਹਰ ਕੂਚੇ ਦੇ ਅੰਦਰ ਇਸ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀ ਦੇ ਖਿਲਾਫ ਲੋਕਾਂ ਕੋਲ ਜਾਵਾਂਗੇ ਅਤੇ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਇਹ ਸਰਕਾਰ ਨੂੰ ਜਿਹੜਾ ਹੈ ਸਬਕ ਸਿਖਾਇਆ ਜਾਵੇ, ਸਰਕਾਰ ਤੋਂ ਇਹ ਸਵਾਲ ਕੀਤੇ ਜਾਣ, ਇਕੱਲੇ ਸਾਡੇ ਨਾਲ ਨਹੀਂ, ਅੱਜ ਕਿਰਤੀ ਲੋਕਾਂ ਦੇ ਨਾਲ, ਬੁਢਾਪਾ ਵਿਧਵਾ ਪੈਨਸ਼ਨ ਦਾ ਵਾਅਦਾ ਕੀਤਾ ਸੀ ਅਸੀਂ ਪੈਨਸ਼ਨਾਂ ਦੁੱਗਣੀਆਂ ਕਰਾਂਗੇ, ਉਹ ਤੋਂ ਸਰਕਾਰ ਭੱਜ ਗਈ ਹੈ। ਅੱਜ ਕਰੋੜਾਂ ਰੁਪਏ ਇਸ਼ਤਿਹਾਰਬਾਜ਼ੀ ਦੇ ਉੱਤੇ ਸਰਕਾਰ ਖਰਚਿਆ ਜਾ ਰਿਹਾ ਹੈ, ਜਿੱਥੇ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀਗੀ ਅਸੀਂ ਆਮ ਲੋਕਾਂ ਦੇ ਵਿੱਚੋਂ ਹੈ, ਅੱਜ ਤੁਹਾਡੇ ਸਾਹਮਣੇ ਉਹਦੇ ਸਕੈਮ ਸਾਹਮਣੇ ਆ ਰਹੇ ਹੈ, ਇੱਥੋਂ ਤੱਕ ਕਿ ਜਿਹੜਾ ਉਹਨਾਂ ਦਾ ਸੁਪਰੀਮੋ ਹੈ ਕੇਜਰੀਵਾਲ, ਉਹਦੇ ਤੁਹਾਡੇ ਸਾਹਮਣੇ ਹੈ ਵੀ ਕਿੰਨੇ ਕਰੋੜਾਂ ਰੁਪਈਆ ਜਿਹੜਾ ਉਹਨਾਂ ਨੇ ਰੈਨੋਵੇਸ਼ਨ ਦੇ ਉੱਤੇ ਸਰਕਾਰੀ ਕੋਠੀਆਂ ਦੇ ਉੱਤੇ ਲਾਤਾ, ਲੱਖਾਂ ਰੁਪਏ ਦੇ ਪਰਦਿਆਂ ਦੇ ਉੱਤੇ ਲਾਤਾ ਹੈ। ਮੈਂ ਸਮਝਦਾ ਇਹ ਆਮ ਆਦਮੀ ਨਹੀਂ, ਇਹ ਆਮ ਆਦਮੀ ਦੇ ਨਾਂ 'ਤੇ ਲੋਕਾਂ ਦਾ ਵੀ ਸ਼ੋਸ਼ਣ ਕੀਤਾ ਹੈ। ਇਹਨਾਂ ਨੇ ਸਾਡੇ ਸ਼ਹੀਦਾਂ ਦਾ ਅਪਮਾਨ ਕੀਤਾ, ਜਿਹੜੇ ਸ਼ਹੀਦਾਂ 'ਚ ਭਗਤ ਸਿੰਘ ਦਾ ਜਿਹਦਾ ਨਾਂ ਲੈ ਰਹੇ, ਜਿਹਨਾਂ ਦੀ ਸਹੁੰ ਖਾ ਕੇ ਆਏ ਸੀਗੇ, ਉਹਨਾਂ ਦਾ ਅਪਮਾਨ ਕਰ ਰਹੇ ਹੈ। ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਸੀ, ਉਹਨਾਂ ਦਾ ਅਪਮਾਨ ਕਰ ਰਹੇ ਹੈ। ਇਸ ਕਰਕੇ ਜੇ ਇਹ ਲੋਕਾਂ ਦਾ ਅਪਮਾਨ ਕਰਦੇ ਤਾਂ ਲੋਕ ਨੂੰ ਸਹਿਣ ਨਹੀਂ ਕਰਨਗੇ, ਇਸ ਕਰਕੇ ਲੋਕਾਂ ਨੂੰ ਸੱਦਾ ਦਿੰਦੇ ਆ ਸਰਕਾਰ ਨੂੰ ਸਬਕ ਸਿਖਾਓ। ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸੰਘਰਸ਼ ਕੀ ਹੋਵੇਗਾ? ਅਗਲਾ ਸੰਘਰਸ਼ ਅਸੀਂ ਮੀਟਿੰਗ ਕਰਾਂਗੇ, ਤੁਰੰਤ ਮੀਟਿੰਗ ਕਰਕੇ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ। ਹਜੇ ਸਾਡਾ 7 ਤਰੀਕ ਤੱਕ ਅਸੀਂ ਐਲਾਨ ਕੀਤਾ ਵਾ, ਤੇ ਇਹਦਾ ਜਿਹੜਾ ਅਸਰ ਹੋਊਗਾ 2024 ਹੈਗੀਆਂ ਉਹਦੀਆਂ ਵੋਟਾਂ ਦੇ ਵਿੱਚ ਵੀ ਫਰਕ ਪਊਗਾ? ਜਦੋਂ 24 ਦੇ ਵੋਟਾਂ ਆਣਗੇ ਉਦੋਂ ਦੇਖਾਂਗੇ, ਪਹਿਲਾਂ ਤਾਂ ਸਾਡਾ ਮਸਲਾ ਹਜੇ ਤਾਂ ਪੰਜਾਬ ਦੇ ਨਾਲ ਹੈ, ਜਦ 24 ਦੇ ਆਣਗੇ 24 ਦਾ ਦੇਖਾਂਗੇ। ਤੇ ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਬਾਈਕਾਟ ਕੀਤਾ ਜਾਊਗਾ ਆਮ ਆਦਮੀ ਪਾਰਟੀ ਦਾ? ਨਹੀਂ, ਬਾਈਕਾਟ ਦਾ ਸਾਡਾ ਕੋਈ ਸੱਦਾ ਨਹੀਂ, ਸਾਡਾ ਬਾਈਕਾਟ ਕਾਹਦਾ ਮੁਲਾਜ਼ਮਾਂ ਦਾ, ਮੁਲਾਜ਼ਮ ਆਪਣੀ ਡਿਊਟੀ ਕਰਦੇ ਆ, ਅਸੀਂ ਮੁਲਾਜ਼ਮਾਂ ਨੂੰ ਅਸੀਂ ਹੜਤਾਲ ਵਾਲੇ ਪਾਸੇ ਨੂੰ ਲੈ ਕੇ ਜਾਵਾਂਗੇ, ਅਸੀਂ ਕੰਮਾਂ ਦੇ, ਅਸੀਂ ਇਹ ਬਾਈਕਾਟ ਸਰਕਾਰ ਦਾ ਬਾਈਕਾਟ ਸਾਡਾ ਕਾਹਦਾ ਕਰਨਾ ਸੀ, ਅਸੀਂ ਲੋਕਾਂ ਨੂੰ ਔਰਗੇਨਾਈਜ਼ ਕਰਕੇ ਲੋਕਾਂ ਨੂੰ ਐਜੀਟੇਸ਼ਨ 'ਚ ਪਾਵਾਂਗੇ, ਤਾਂ ਜੋ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਮੰਗਾਂ ਦਾ ਮਨਾਈਆਂ ਜਾ ਸਕਣ। ਅਤੇ ਜਿਹੜੀਆਂ ਮੰਗਾਂ ਤੁਹਾਡੀਆਂ
नाम जी मेरा नाम गगनदीप है जी, कन्वीनर पंजाब ड्यूटी मुलाजम ते सांझे फ्रंट दा। जिहड़ी साडी मीटिंग है वह चीफ सैकटरी नाल होई आ, उहदे विच उन्होंने विश्वास दवाया सी वी असीं तुहाडीआं जिहड़ीआं मंगां ने मुलाजमां दीआं पेंशनरां दीआं उहनां नूं मन्नांगे लागू करांगे आउण वाले दिनां च। ते उसे दिन ही उन्होंने यह विश्वास भी दवाया सीगा वी तुहाडी मीटिंग जिहड़ी है लास्ट फाइनल मीटिंग है जिहड़ी वह मुख्यमंत्री साहब नाल होऊगी, पर वह मीटिंग जिहड़ी सी अगे पाई गई पहलां, फिर जदों असीं मीटिंग करन वास्ते गए उहदी कोई इनफॉर्मेशन भी नहीं दित्ती गई, ते कहिंदे जी भगवंत मान साहब जां जिहड़े मुख्यमंत्री साहब उह तां बाहर ने वो इत्थे है नहीं। जानी सांझे फ्रंट नूं इस गल दा दस्या तक नहीं गया, इनफॉर्मेशन नहीं दसी गई। ये जिहड़ी है इत्थों दे जिहड़ा ये प्रशासन है ये सरकार है इहदी इह जिहड़ी नलायकी मानदी आ, क्योंकि मीटिंगां पहलां भी सरकारां नाल हुंदियां रहियां ने, इतों पहलां वालियां सरकारां नाल भी मीटिंगां जिहड़ियां सांझे फ्रंट दियां भी हुंदियां रहियां, होर जथेबंदियां दियां भी हुंदियां रहियां ने, पर यह सरकार जिहड़ी आ किसी भी किरती वर्ग दे नाल किसी भी मुलाजम वर्ग नाल किसानां नाल किसी नाल भी मीटिंग करनी नहीं चाहती। असल में असल च करनी क्यों नहीं चाहती, क्योंकि उन्हां कोल मुलाजमान दीआं समस्यावां दा कोई हल नहीं हैगा, मुलाजमान दे मसलियां दा कोई हल नहीं हैगा, पेंशनरां दे मसलियां दा कोई हल नहीं हैगा, जां उह करना नहीं चाहते। जानी मीटिंग तो बंदा उदों ही भजदा हुंदा है जदों उह मसलियां नूं विचारना ना चाहुंदा होवे, क्योंकि जे असीं मीटिंग दे विच बैठांगे वह आपके मसले असी लोगों के मसले जोड़े आ मुलाजमान के मसले जोड़े आकार दसागे ताई वे जाके सहमति बननी है, तो जो तुम सुनोगे ही नहीं साढ़े तो वो सहमत किमें होवोंगे। यदा मतलब यह आ भी वह असल में मीटिंग करने के रौच ही है नहीं। जेकर गल करिए भगवंत मान जगह जगह कह रहे हैं कि असी इन नौकरियां देती इन्ना असी जोड़ा काम किया, किस तरह देखते हैं प्रधान जी ने पहला दसिया ही आ कागजा के बेशक तुम जिन्नी मर्जी नौकरियों का ऐलान करी चलो वो लोगों को फर्क नहीं पैना, रुजगार का जो हाल अज पंजाब दे विच आ वो असी सारे देखते हैं किन्ने लोग बेरोजगार हो के फॉरन किन्ने बच्चे जा रहे हैं साढ़े, असल गल तो वह है ना। असी की देखते हैं जी कह रहे थे कि जिहड़े हैगे फॉरनर दे विच भी लोग रहिंदे वह भी पंजाब च आउणगे इदां दा काम दिता जाऊगा, कहण नूं तां इह भी कहिंदे सीगे वी BMW इत्थे आ के साढ़े प्रोजेक्ट लाऊगी, पर उन्होंने उदों ही नाल दी नाल ही खंडन किया भी साडा कोई इरादा नहीं हैगा BMW कंपनी वालों भी साडा कोई इरादा नहीं हैगा इत्थे असी कोई प्रोजेक्ट नहीं लाउणा। कहण तो यह भी कहें भी वह गोल्डी बराड उत्थे फड़ लिया जी अमेरिका च, पर वह तो दूजे दिन ही प्रेस नोट आ जाए कहण नूं असी असल में जिम्मेवारी ना कहण की गल आ, तुसी कुछ कह लो मैं कुछ कह ला उहदा कोई मतलब नहीं रह जाता, मतलब इस गल का भी ग्राउंड लैवल ते की हो रहा। देखो रुजगार जिहड़ा वह सरकार देण दे विच असफल रही है, पुरानी पेंशन स्कीम जिहड़ी आ वह बहाल करन दे विच असफल रही है, एक पासे असीं कहिंदे आ जी पंजाब जिहड़ा है वह बाकी दे स्टेटां दे नालों वक्खरा है, पंजाब दी कुछ वक्खरियां उह ने, ते दूजे पासे असीं कहिंदे आ भी पंजाब दे जिहड़े मुलाजम ने जाडे जिहड़े नौजवान भर्ती हो रहे ने उहनां नूं असीं केंद्र दे स्केलां नाल जोड़ रहे हां, इह फिर दो गला पैमाना कहदे वास्ते आ, तुसीं इक्को ही पैमाना रखो ना, तुसीं जां तां इह कहो भी पंजाब च न्यारापण हैगा तो उस न्यारेपण नूं बचाउण वास्ते मुलाजमान दे उत्ते भी फिर वह पंजाब दा स्केल ही लागू करन, वो क्यों यह जहा कुछ कर दे जे इहदा मतलब स्पष्ट शब्दों के विच इह आ भई पंजाब दी जिहड़ी सरकार आ वो कहिंदी कुछ होर आ कमाउंदी कुछ होर। सर की नाम जी? ਅਮਰੀਕ ਸਿੰਘ ਮਸੀਤਾ। ਕਿਹੜੀ ਜਗ੍ਹਾ ਤੋਂ ਜੀ? ਮੋਗੇ ਤੋਂ ਆ ਮੈਂ, ਪਾਵਰਕਾਮ ਪੈਨਸ਼ਨ ਯੂਨੀਅਨ ਪੰਜਾਬ ਦਾ ਜਨਰਲ ਸੈਕਟਰੀ। ਅੱਛਾ ਜੀ, ਕੀ ਕਾਰਨ ਹੋਇਆ ਅੱਜ ਜਿਹੜਾ ਸਾਂਝੇ ਮੋਰਚੇ ਵੱਲੋਂ ਝੰਡਾ ਮਾਰਚ ਕੱਢਣਾ ਪੈ ਰਿਹਾ? ਇਹ ਮੋਰਚੇ ਵੱਲੋਂ ਜੋ ਸਰਕਾਰ ਨੇ ਕਮਿਟਮੈਂਟ ਕੀਤੀ ਸੀ ਕਿ ਤੁਹਾਡੀਆਂ ਜਿਹੜੀਆਂ ਪੇ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ ਉਹ ਲਾਗੂ ਨਹੀਂ ਕਰ ਰਹੀ, ਕੰਟਰੈਕਟ ਲੇਬਰ ਨੂੰ ਰੈਗੂਲਰ ਕਰਨ ਦਾ ਵਾਅਦਾ ਕੀਤਾ ਸੀ ਉਹ ਜਿਹੜੀ ਨਹੀਂ ਕਰ ਰਹੀ, ਇਸੇ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਡਿਪਾਰਟਮੈਂਟਲ ਮੰਗਾਂ ਨੇ ਉਹ ਵੀ ਉਸੇ ਤਰ੍ਹਾਂ ਬੈਠੀਆਂ, DA ਦੀਆਂ ਕਿਸ਼ਤਾਂ ਜਿਹੜੀਆਂ ਉਹ ਸਾਨੂੰ ਨਹੀਂ ਦੇ ਰਹੀਆਂ, ਇਸ ਤੋਂ ਇਲਾਵਾ ਜਿਹੜੇ ਪੇ ਰਿਵੀਜ਼ਨ ਵੀ ਜਿਹੜੀ ਕੀਤੀ ਹੈ ਜਿਹੜੀ ਗਲਤ ਕੀਤੀ ਹੈ ਉਹਦਾ ਏਰੀਅਰ ਵੀ ਨਹੀਂ ਕੋਈ ਅਜੇ ਦਿੱਤਾ ਜਾ ਰਿਹਾ, ਅਤੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਅੱਜ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਔਰ ਇਸ ਤੋਂ ਬਾਅਦ ਅਸੀਂ ਜਲੰਧਰ 7 ਤਰੀਕ ਨੂੰ ਜਲੰਧਰ ਦੇ ਵਿੱਚ ਆ ਕੇ ਇਹ ਪ੍ਰੋਟੈਸਟ ਕਰਾਂਗੇ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਜਿਹੜੀਆਂ ਮੰਨੀਆਂ ਜਾਣ, ਕਿਉਂਕਿ ਪੰਜਾਬ ਸਰਕਾਰ ਨੇ ਕਈ ਵਾਰੀ ਇਹ ਜੁਆਇੰਟ ਫਰੰਟ ਜਿਹੜਾ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਮੀਟਿੰਗਾਂ ਦਿੱਤੀਆਂ ਨੇ ਪਰੰਤੂ ਉਹਨਾਂ ਦੇ ਵਿੱਚ ਕੋਈ ਮਸਲਾ ਹੱਲ ਨਹੀਂ ਕਰਦੇ ਪਏ, ਅਤੇ ਅਸੀਂ ਜਿਹੜੀ ਮੰਗ ਕਰਦੇ ਹਾਂ ਉਹਨਾਂ ਯਾਦ ਕਰਾਉਂਦੇ ਹਾਂ ਕਿ ਜੋ ਅਸੈਂਬਲੀ ਦੇ ਵਿੱਚ ਤੁਸੀਂ ਵਾਅਦੇ ਪੂਰੇ ਕੀਤੇ ਮੰਗੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਕੀਤੇ ਜਾਣ, ਨਹੀਂ ਤਾਂ ਸਾਡੇ ਜਿਹੜੇ ਪੈਨਸ਼ਨ ਯੂਨੀਅਨ ਵਾਲੇ ਆ ਇਸ ਵੋਟ ਦਾ ਅਧਿਕਾਰ ਵੀ ਜਿਹੜਾ ਅਸੀਂ ਇਹਨਾਂ ਦੇ ਵਿਰੁੱਧ ਵਰਤ ਕੇ ਆਪਣਾ ਜਿਹੜਾ ਪ੍ਰੋਟੈਸਟ ਜਿਹੜਾ ਉਹ ਕਰਾਂਗੇ।